आप देखो हूं आवाज आई जी, ओके। हाँ जी हाँ जी, आई आवाज जी। ओए होए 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 यार, चलो जी फिर दोबारा तो सुना जी। ओए तो होए सॉरी भाई दोस्तों, अस्सलाम वालेकुम जी। लाइव हो गए जनाब दोबारा तुहाडा फिर जी, ते पीर मनीषा साहब की छत से तुहाडे नाल। छत ते नहीं असी गए अज, लेकिन जिहड़ा प्रोग्राम डिस्टर्ब होया सारा सी, अल्लाह पाक ने उस भी पता नहीं की बरकत रखी सी जिहड़ी तुसीं आवाज मेरी सुन नहीं सके। ते सारा शेड्यूल चेंज होके पहली आ गई पीरां को जी, फिर दूजी पीरां को, फिर तीजे पीरां को, यानी कि अज मैं पूरा काबू चा जी। बराबर अज जिहड़े ना शाहवां ने मैनू कह लो कि पूरा जिहड़ा ना वो ग्रिप च लिया अज। ते मैं कहना हुण कैमरा शाहवां वाली जावे जी, वड्डे वाल भी फिर छोटे वाल फिर तो छोटे वाल जी। लो जी मनीषा साहब जी, अस्सलाम वालेकुम जी। वालेकुम सलाम जी, लाहौर आई दा जी, फिर हाजरी है जी, कह लो कि जरूरी हो गई है जी। बिल्कुल पूरी एक है, तो पूरी है खैरियत दरियाफ्त करनी होंगी है जी, जी। तो दूजा फिर इन्हों का शौक बड़ा स्पेसिफिक होंगे है। मैं अगर जिक्र करके हटा कि फर्स्ट आबाद वाले ना शाहपुरवादा कबूतरों का जो शौक जोड़ा ना, ये वैसे तो गुफ्तगू असी कई दफाए कर चुके हैं, लेकिन मैं फिर भी चूंकि मेरी आदत है छेड़ना, कोई ना कोई चीज़ नवी लैनी, कुछ एक कुछ चीज इन्नी सीनियरिटी से आके सानू को मिल जाए कि कम अज कम फिर वो 40 साल का सफर तो घट जाता ना उस एक पिन पॉइंट ना ली। ते मैं कोशिश करांगा जो दोस्त मैनू वॉच करते पे जी, जी नज़ीर है दर चदर, नज़ीर सन चदर साहब डेनमार्क तो मेरे नाल आए ने जी, वेलकम होगा जी। नुमान मलिक साहब जी वेलकम होगा बिल्कुल जी। उस्ताद अदर नियाजी मदर नियाजी वेलकम होगा जी, तुहाडा बहुत शुक्रिया जी। दोस्तों लाइक कमेंट के नाल नाल जे तुसी है कोई प्रॉब्लम ऑडियो वीडियो तक हो जिदा हूँ पता लगा मैनू तो दोबारा कमेंट कर सकते जी। वालेकुम असलाम जी, आवाज हूँ मेरा ख्याल नज़ीर भाई हो गई होगी ठीक है जी। नहीं नज़ीर भाई दसना आवाज हूँ बेहतर है ना, दस्यो प्लीज सर। आवाज नहीं, हाँ जी उधर भी आवाज नहीं जी। आवाज आई नहीं रही आ देखो जी अपना शाह जी ताडा नेट चलना पे मेरी पेज शाह जी, तुसी अपना लैग खोलो देखो। कोई दोस्त कमेंट कर रहा जी, हाँ जी वो नुमान मलिक साहब ने किया था ना, उसको कहते पुराने तरीके आ से रही है, आ आ गई नहीं बात, आ रही है, बस ठीक ए अब आ रही है, बिल्कुल ठीक हो गई। लो जी असी आगाज करते हैं जी। नुमान साहब बहुत शुक्रिया जी, नुमान भाई बहुत शुक्रिया जी। फिर जी पहला असी है जरा पुल अबूर करके शाह परवाजा वाला, तो फिर दूजी जी ना साडा स्टेज जरा वो गजूमती होएगा जी, फिर असी पिंड उतो कनक्कर मुड़ांगे जिदा ताडे को कैमरा मेरा हुण मुड़दा पिया जी, आ समझ लो गजूमती जा रहा जी गड्डी जी, ए गजू जांदे बिल्कुल कनक्कर आ गई जी गड्डी जी साडी जी। अस्सलाम वालेकुम जी, जी वालेकुम उस्ताद सैयद मुश्तबा शाह साहब जी, ठीक है जी। इन्हां दी भी मुहब्बत है जी कि पता लग जाए सहजे की आया है तो फिर खिंच लिया हर शहर। फिर की हाल चाल तुहाडा जी? अल्लाह दा शुक्र, असीं ते आप तुहाडे सार दे विच कैदी हुंदे आ जी, मुबतला हुंदे आ, सानूं तुहाडी आवाज़ वी आ जाए ते असीं मुंतज़र रहिंदे आ कि मलिक साहब आ रहे ने। ਤੁਹਾਡਾ ਬਹੁਤ ਸ਼ੁਕਰੀਆ, ਇਹ ਤੁਹਾਡੀ ਮੁਹੱਬਤ ਹੈ, ਦਿਲੀ ਲਗਾਓ ਤੁਹਾਡਾ ਸਾਡੇ ਨਾਲ ਹੈ, ਸਾਡਾ ਤੁਹਾਡੇ ਨਾਲ ਹੈ, ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਅੱਲਾਹ ਤਾਲਾ ਇਸ ਤਰ੍ਹਾਂ ਹੀ ਸਾਡਾ ਇਹ ਅਸਲ ਚ ਆਬਾਦ ਰੱਖੇ, ਖਿੱਚ ਲਿਆਂਦੀ ਹੈ ਨਾ ਮੁਹੱਬਤ, ਮੁਹੱਬਤ ਨੂੰ ਖਿੱਚ ਲਿਆਂਦੀ ਹੈ। ਅਸੀਂ ਦਫ਼ਤਰ ਤੋਂ ਨਿਕਲ ਆਏ ਤੁਸੀਂ ਇਸ ਪੀਰ ਵੱਡੇ ਪੀਰ ਨਾਲ ਕੋਲ ਸੀ, ਮੈਂ ਕਿਹਾ ਸਾਡੀ ਵੀ ਸਲਾਮੀ ਹੋ ਜਾਏਗੀ ਵੱਡੇ ਪੀਰਾਂ ਨੂੰ ਇਸ ਬਹਾਨੇ, ਸਹੀ ਹੋ ਗਿਆ ਤੁਹਾਡੇ ਨਾਲ ਮੁਲਾਕਾਤ ਜਿਹੜੀ 3 ਘੰਟੇ ਬਾਅਦ ਹਾਲਾਂਕਿ ਬਾਅਦ ਚ ਹੋਣੀ ਸੀ, ਪਹਿਲਾਂ ਵੀ ਹੋ ਜਾਏਗੀ, ਟਾਈਮ ਵੀ ਬਚ ਜਾਵੇ ਮੁਲਾਕਾਤ ਦਾ, ਇੰਤਜ਼ਾਰ ਦੀਆਂ ਘੜੀਆਂ ਮੁਕਾ ਲਈਏ ਮੁਕਾ ਦਈਏ ਜੀ, ਅਸੀਂ ਇਸ ਕਰਕੇ ਰਸ਼ ਕਰਕੇ ਇੱਧਰ ਨੂੰ ਆ ਗਏ ਵੀ ਇੱਥੇ ਹੀ ਮੁਲਾਕਾਤ ਕਰ ਲਈਏ ਫਿਰ ਆਪਣੇ ਆ ਜਾਵਾਂਗੇ। ਲੈ ਜੀ ਅੱਜ ਤੁਹਾਨੂੰ ਐਸ਼ਾ ਪ੍ਰਵਾਦਾਂ ਤੋਂ ਬਾਅਦ ਇਨਸ਼ਾਅੱਲਾ ਤਾਂ ਟੈਡੀ ਗੋਲਡਨ ਜਾਂ ਲਾਲ ਪਰੀ ਟੈਪ ਕੂਤ ਜਿਹੜੇ ਨੇ, ਜਿਹੜੇ ਇੱਕ ਕਹਿ ਲਓ ਕਿ ਇਸ ਲਾਹੌਰ ਤੋਂ ਅੱਗੇ ਕਸੂਰ ਤੱਕ ਜਾਈਏ ਤਾਂ ਇਹਨਾਂ ਦਾ ਜ਼ਿਕਰ ਬਹੁਤ ਆਮ, ਬਲਕਿ ਉਹ ਤਾਂ ਪੂਰੇ ਪਾਕਿਸਤਾਨ 'ਚ ਵੀ ਜ਼ਿਆਦਾ ਮਿਲਦਾ, ਲੇਕਿਨ ਇਹਨਾਂ ਦਾ ਰਾਜ ਆ ਜੀ ਇੱਕ ਅਰਸੇ ਤੱਕ ਰਹਿਣ ਵਾਲਾ, ਅੱਜ ਵੀ ਕਾਇਮ ਉਦਾਇਮ ਆ ਜੀ। ਅਸੀਂ ਇਨਸ਼ਾਅੱਲਾ ਤਾਲਾ ਫਿਰ ਦੁਬਾਰਾ ਮਿਊਟ ਹੋ ਗਿਆ ਜੀ, ਨਹੀਂ ਦੋਸਤੋ ਦੱਸਿਓ ਮਿਊਟ ਹੈ ਫਿਰ ਆਫ ਹੈ ਮਿਊਟ ਹੈ ਫਿਰ ਮਿਊਟ, ਨਹੀਂ ਨਹੀਂ ਪੁਰਾਣੀ ਪੁਰਾਣੀ ਜੀ, ਨਹੀਂ ਨਹੀਂ ਠੀਕ ਹੈ ਠੀਕ ਹੈ ਠੀਕ ਹੈ, ਉਹ ਪਿੱਛੇ ਫਿਰ ਦੁਬਾਰਾ ਉੱਪਰ ਚੜ ਗਏ। ਸ਼ਾਹ ਜੀ ਅਸੀਂ ਇਨਸ਼ਾਅੱਲਾ ਤਾਲਾ ਅੱਜ ਦੋਸਤਾਂ ਨੂੰ ਤਕੜਾ ਸ਼ੌਕ ਕਰਵਾਵਾਂਗੇ, ਤੁਸੀਂ ਆਪ ਮਾਸ਼ਾਅੱਲਾ ਬੜੇ ਅੱਛੇ ਪਲੇਅਰ ਹੋ, ਇੱਥੇ ਜਿੱਥੇ ਆਇਆ ਇੱਥੋਂ ਦਾ ਸ਼ੌਕ ਦੀ ਗੱਲ ਕਰੀਏ, ਇੱਥੇ ਇੱਥੇ ਪਰਵਾਜ਼ ਦੀ ਇੱਥੇ ਦੀ ਸ਼ਾਹ ਪਰਵਾਜ਼ ਦੀ ਗੱਲਾਂ ਹੋਣਗੀਆਂ ਜੀ, ਬਿਲਕੁਲ ਇੱਥੇ ਇੱਥੇ ਅਸੀਂ ਤਕੜਾ ਸ਼ੌਕ ਆਪਣੇ ਤੋਂ ਵੀ ਸਮਝਦੇ ਹਾਂ ਤੇ ਅਸੀਂ ਇੱਥੇ
ਆ ਜਾਂਦੇ ਆ ਜਲਦੀ ਨਾਲ। ਕਿਆ ਬਾਤ ਹੈ, ਇਹ ਸ਼ੌਕ ਨੂੰ ਵੇਖ ਕੇ ਅਸੀਂ ਨਕਲ ਮਾਰਨੀ ਹੁੰਦੀ ਕੁਛ ਇਹਨਾਂ ਦੇ ਸ਼ੌਕ ਨੂੰ ਜੀ। ਅੱਛਾ ਜੀ, ਇਹ ਵੀ ਹੈ ਨਾਲ ਨਾਲ ਜੀ, ਜਦੋਂ ਤੋਹਫਾ ਲੈ ਜਾਂਦੇ ਕੋਈ ਬਹੁਤ ਪਿਆਰ ਆ ਜੀ, ਬਹੁਤ ਮੁਹਬਤ ਕਰਦੇ, ਬਹੁਤ ਮੁਹਬਤ ਕਰਦੇ ਜੀ। ਰਾਸ਼ਦ ਭਾਈ ਸਾਊਥ ਅਫਰੀਕਾ ਤੋਂ ਸਾਡੇ ਨਾਲ ਆਏ ਨੇ ਜੀ, ਅਹਿਮਦ ਭਲਵਾਨ ਸਾਡੇ ਨਾਲ ਸਿਟੀ ਦਾ ਮੈਨੂੰ ਨੀ ਪਤਾ ਜੀ। ਲਓ ਜੀ ਤੀਸਰੀ ਪਰਸਨੈਲਿਟੀ, ਫਿਰ ਅਸੀਂ ਕਬੂਤਰਾ ਲਵਾਂਗੇ ਜੀ। ਹਾਂਜੀ ਤੀਸਰੇ ਸ਼ਾਹ ਸਾਹਿਬ ਜੀ ਜਨਾਬ ਸਾਡੇ ਛੋਟੇ ਵੀਰ ਨੇ ਜੀ, ਤੇ ਇਹਨਾਂ ਦੀ ਮਿਹਰਬਾਨੀ ਆ, ਜਦੋਂ ਲਾਹੌਰ ਆਈਏ ਇਹਨਾਂ ਨੇ ਕਹਿ ਲਓ ਕਿ ਮੇਰੀ ਪੀ ਕੱਟਣੀ ਹੁੰਦੀ ਆ, ਮੇਰੇ ਨਾਲ ਮੁਹੱਬਤ ਕਰਨੀ ਹੁੰਦੀ ਆ ਜੀ। ਹਾਂਜੀ ਸੁਣਿਓ ਕੀ ਹਾਲ ਚਾਲ ਆ, ਤਬੀਅਤ ਕੈਸੀ ਆ ਜੀ, ਕੀ ਹਾਲ ਚਾਲ ਤੇਰੇ ਸ਼ੌਕ ਦਾ, ਸਭ ਅੱਛਾ ਜੀ। ਤੇ ਅਸੀਂ ਨਾ ਇਨਸ਼ਾਲਾ ਹੁਣ ਦੋਸਤ ਜਿਹੜੇ ਨਾ ਉਹ ਤੰਗ ਪੈ ਜਾਂਦੇ ਨੇ ਕਿ ਆਪਾਂ ਨਾ ਸ਼ੌਕ ਦਾ ਆਗਾਜ਼ ਕਰੀਏ, ਤੁਸੀਂ ਸ਼ਾਹਵਰਾਂ ਦੇ ਉੱਥੇ ਨਜ਼ਦੀਕ ਵੱਲ ਚੱਲੋ ਉੱਧਰ ਸਾਈਡ ਦੇ ਉੱਤੇ, ਤਾਂ ਕਿ ਕੁਛ ਸ਼ਾਹਵਰਾਂ ਦੀ ਹੈਲਪ ਨਾਲ ਥੋੜੀ ਹੋ ਜਾਏਗੀ ਹੈ, ਕੋਈ ਨਾਲ ਕਰਕੇ ਜੀ। ਵੀਰ ਜੀ, ਵੀਰ ਜੀ ਗੱਲ ਇਹ ਹੈ ਕਿ ਜਾਨ ਤੇ ਮੈਂ ਇੱਦਾਂ ਛੱਡਣੀ ਛੁੜਨੀ ਕੋਈ ਨੀ, ਠੀਕ ਆ ਜੀ। ਜੇ ਤੇ ਕੋਈ ਅੱਜ ਮੈਨੂੰ ਨਵੀਂ ਸ਼ਹਿ ਨਵੀਂ ਹਾਂਜੀ ਅੱਛਾ ਠੀਕ ਹੈ, ਸ਼ਾਹ ਜੀ ਤੁਸੀਂ ਅੱਗੇ ਆ ਜਾਓ ਥੋੜੇ, ਹਾਂਜੀ ਇੱਥੇ ਨਾਲ ਨਾਲ ਹੋ ਜਾਓ, ਚਲੋ ਮੈਂ ਵੈਸੇ ਹੋਈ ਨਾ ਬਸ ਠੀਕ ਆ, ਮੇਰੀ ਜਗ੍ਹਾ ਵੀ ਅੱਛੀ ਹੋ ਗਈ। ਅੱਛਾ ਜੀ ਉਹ ਨਾ ਜੀ, ਜੇ ਤੇ ਮੇਰੇ ਦੇਖ ਚਾਹਣ ਵਾਲੇ ਤੁਹਾਡੇ ਨਾਲ ਜੁੜੇ ਨੇ, ਕੋਈ ਲਾਹੌਰੋਂ, ਕੋਈ ਪਿਸ਼ੌਰੋਂ, ਕੋਈ ਕੈਨੇਡਾ ਤੋਂ, ਕੋਈ ਡੈਨਮਾਰਕ ਤੋਂ, ਕੋਈ ਸਾਊਥ ਅਫਰੀਕਾ ਤੋਂ ਜੀ, ਉਹਨਾਂ ਨੂੰ ਵਿਚਾਰਾਂ ਨੂੰ ਕੋਈ ਸ਼ਹਿ ਮਿਲੇਗੀ ਤੇ ਤਾਂ ਹੀ ਸਾਡੇ ਕੋਲ ਵਿਕਣਾ, ਤੇ ਤਾਂ ਹੀ ਹੈ ਸਾਡਾ ਸੌਦਾ, ਇਹ ਤਾਂ ਹੀ ਵਿਕਦਾ ਜੀ ਜਨਾਬ। ਇਹ ਹੁਣ ਨਾਲੇ ਦੇਖੋ ਜੀ, ਤਿੰਨੇ ਪੀਰ ਇੱਕ ਲੈਣ ਚ ਆ ਜੀ, ਆਹ ਦੇਖ ਲਓ ਜੀ ਮਾਸ਼ਾਅੱਲਾ ਜੀ। ਤੇ ਸ਼ਾਹ ਜੀ ਇੱਕ ਤੇ ਜੀ ਅਸੀਂ ਸ਼ਾਹ ਪ੍ਰਵਾਸ ਕਬੂਤਰਾਂ ਦਾ ਸ਼ੌਕ ਅਸੀਂ ਆਗਾਜ਼ ਕਰ ਲੈਂਦੇ ਹਾਂ ਜੀ ਮਾਸ਼ਾਅੱਲਾ ਜੀ, ਅਲਰਟ ਚਲਾਓ ਜੀ ਉੱਪਰ ਵਾਲੀ, ਠੀਕ ਆ ਬਸ ਠੀਕ ਆ, ਬਿਹਤਰ ਹੋ ਜਾਏਗਾ ਜੀ। ਵੀਰ ਜੀ ਬਹੁਤ ਮੈਂ ਕਹਿੰਦਾ ਜੀ ਮਜ਼ਾ ਆਏਗਾ ਜੀ, ਕਿਉਂ ਨੀ, ਕਿਉਂ ਨੀ ਆਏਗੀ ਜੀ, ਇਹ ਕਿਉਂ ਨਹੀਂ ਆਏਗੀ ਜੀ। ਲਓ ਜੀ ਜਾਲੀਦਾਰ ਰੰਗੀਨ ਅੱਖਾਂ ਦੇ ਫੈਸਲਾਬਾਦੀ ਕਬੂਤਰ, ਮੈਂ ਕਹਿ ਸਕਦਾ ਜੀ ਫੈਸਲਾਬਾਦੀ ਜੀ, ਬਿਲਕੁਲ ਜੀ ਫੈਸਲ, ਵੈਸੇ ਤਬਦੀਲੀਆਂ ਤੇ ਮੈਂ ਬਹੁਤ ਕੀਤੀਆਂ ਨੇ ਨਾ, ਲੇਕਿਨ ਹਲੇ ਆਇਆ, ਲੇਕਿਨ ਬੇਸਿਕ ਤੇ ਉਹਨਾਂ ਦੀ ਜਿਹੜੀ ਬੇਸਿਕ ਉਹਨਾਂ ਦੀ ਬੈਕਗ੍ਰਾਉਂਡ ਉਹੀ ਹੈ, ਲੇਕਿਨ ਤੁਸੀਂ ਦੇਖੋ ਇਹਦੀ ਅੱਖ ਦਾ ਡਾਇਲ ਦੇਖ ਲਓ, ਹਾਂਜੀ ਉਹ ਦੇਖ ਲਓ, ਤੁਹਾਨੂੰ ਡਿਫਰੈਂਟ ਚੀਜ਼ ਨਜ਼ਰ ਆਏਗੀ ਬਿਲਕੁਲ। ਹਾਂਜੀ ਅੱਛਾ ਸ਼ਾਹ ਜੀ ਮੈਂ ਨਾ ਦੇ ਨਾਲ ਹਲਕੀ ਜੀ ਲਾਲੀ ਵੀ ਨਾ, ਹਾਂ ਡੋਰਾ ਹੈ ਵਿੱਚ, ਹਾਂਜੀ ਹਾਂਜੀ ਕਿਆ ਬਾਤ ਆ ਮਾਸ਼ਾਅੱਲਾ। ਇਹ ਜੀ ਕੋਈ ਵੱਡਾ ਨਾਰਾ ਜੀ, ਇਹਦਾ ਕੋਈ ਨਾਂ ਨੂੰ ਰੱਖਿਆ ਤੁਸੀਂ ਇਸ ਜੋੜੇ ਦਾ ਜੀ, ਜਿਹੜਾ ਤੁਸੀਂ ਮੈਨੂੰ ਸ਼ੌਕ ਜਿਹੜਾ ਕਰਵਾ ਰਹੇ ਹੋ, ਹਾਂਜੀ ਇਹ ਨਾਰਾ ਜੀ, ਹਾਂਜੀ ਇਹ ਨਾਰਾ, ਹਾਂਜੀ ਇਹ ਇਹਦਾ ਕੀ ਨਾਂ ਨੂੰ ਰੱਖਿਆ ਜੇ ਕੋਈ ਜੋੜੇ ਦਾ ਇਸ ਤਰ੍ਹਾਂ ਕਿ ਜਾਂ ਵੈਸੇ ਹੀ ਸ਼ਾਹ ਪ੍ਰਵਾਦ ਜੀ, ਸ਼ਾਹ ਪ੍ਰਵਾਦ ਜੀ, ਅੱਛਾ ਛੋਟੇ ਪੀਰ ਵੀ ਨਾਲ ਤੁਹਾਡੇ ਬੈਠੇ ਨੇ, ਇੱਧਰ ਛੋਟਾ ਸਭ ਤੋਂ ਛੋਟਾ ਪੀਰ ਵੀ ਬੈਠਾ ਜੇ, ਕੋਈ ਪਰਾਂ ਤੇ ਕੋਈ ਸਾਨੂੰ ਕੋਈ ਸੁੱਟ ਦਿਓ ਕੋਈ ਗੱਲ ਬਾਤ, ਉੱਧਰ ਦੇਖੋ ਨਾ ਹੁਣ ਉਹ ਹੱਸੀ ਜਾਣਾ ਉਹਨਾਂ ਨੇ, ਉਹਨਾਂ ਨੇ ਗੱਲ ਕੋਈ ਨੀ ਕਰਦੀ। ਹਾਂਜੀ ਸ਼ਾਹ ਜੀ ਇੱਧਰ ਆਓ ਸਾਡੇ ਵੱਲ, ਇੱਧਰ ਵੱਡੇ ਮੂਸੇ ਤੇ ਬੈਠੇ, ਮੈਂ ਕੋਈ ਗੱਲ ਕਰ ਸਕਦੇ ਤੁਸੀਂ, ਕਿਉਂ ਨੀ ਕਰ ਸਕਦੇ ਜੀ। ਮਾਸ਼ਾਅੱਲਾ ਅੱਛਾ ਪੀਰ ਜੀ, ਅਸੀਂ ਇਹਨਾਂ ਇਹਨਾਂ ਨੂੰ ਲੌਕ ਕਹਿੰਦੇ ਆ, ਠੀਕ ਹੈ ਹਾਂਜੀ, ਠੀਕ ਆ ਜੀ, ਇਹ ਖੋਲ ਦੇ ਰੱਖ, ਮੈਂ ਸਮਝ ਗਿਆ ਤੁਹਾਡੀ ਗੱਲ ਤੁਸੀਂ, ਹਾਂ ਜੀ ਮੈਂ ਦੇਖੋ ਨਾ ਜੀ, ਹਾਂਜੀ ਇਹ ਵਾਲਾ ਐਂਡ ਵਾਲਾ, ਯਾਨੀ ਕਿ ਦਾਈ ਸਾਈਡ ਪਰ ਦੀ ਤੀਲੀ ਦੀ ਦਾਈ ਸਾਈਡ ਜੀ ਜੀ, ਇਹ ਔਰ ਚਾਸੀ ਇਹ ਵਾਲਾ ਹਿੱਸਾ, ਇਹ ਵਾਲਾ ਠੀਕ ਹੈ, ਇਹ ਵਾਲਾ ਨਹੀਂ, ਇਹ ਜਿਹੜਾ ਕੱਟ ਚੌੜਾ ਇੱਕ ਜ਼ਿਆਦਾ ਚੌੜਾ ਹੁੰਦਾ, ਠੀਕ ਹੈ ਨਾ ਜੀ। ਸ਼ਾਹ ਜੀ ਇਹ ਨਾ ਲਾਕ ਦੇ ਵਿੱਚ ਪ੍ਰਵਾਸ ਦਾ ਕਿੰਨਾ ਕੀ ਅਮਲ ਦਖਲ ਹੈਗਾ? ਦੇਖੋ ਜੀ ਉਹਦਾ ਤਲਕ ਇਹ ਹੈ ਕਿ ਉਹ ਕਬੂਤਰ ਜਿਹੜਾ ਨਾ ਪ੍ਰਵਾਸ ਜਿਹੜਾ ਜ਼ਿਆਦਾ ਕਰਦਾ ਨਾ,
ठीक है ना, ते उदी फिर वापसी जड़ी है वो लाग दे नाल ही रिलेट कर दी, रिलेट कर, अगर लाग नहीं सही ते फिर वो टूट गया ते फिर वो डिग पे है, जेड़े कहंदे डिग पे है, हां जी ऐ चीज वो डिग पेंदे है, सही चीज है, असल चीज है। अच्छा शाह जी, ये ना मैं जेड़े ना पर ताडे देखदा पिया, ये हुन मोती वाले टैप चौड़े नहीं है बहुते, ठीक है ना, बहुते चौड़े है ते ना बारीक है, ਇਹ ਬਿਲਕੁਲ ਦਰਮਿਆਨ ਵਾਲਾ ਜਿਹੜਾ ਨਾ ਆਇਆ ਰੇਸ਼ਮ ਹੀ ਹੈ ਬਿਲਕੁਲ ਜੀ, ਪਰੇਲ ਨੇ ਰੇਸ਼ਮ ਨੇ ਤੇ ਲਾਈਟ ਵੇਟ ਕਬੂਤਰ ਤੁਹਾਡਾ ਬਲੈਡ ਲਾਈਨ ਦੀ ਇਹੀ ਪਹਿਚਾਣ ਹੈ, ਮਜ਼ਬੂਤੀ ਪਰ ਚ ਨਹੀਂ ਹੁੰਦੀ, ਰੇਸ਼ਮ ਨਵਾਂ ਪਰ ਜ਼ਰੂਰ ਨੇ, ਹਾਂਜੀ ਇਸੇ ਤਰ੍ਹਾਂ ਪਰ ਚੌੜੇ ਬਰੀਕ ਦੀ ਕੋਈ ਕੰਪੈਰੀਜ਼ਨ ਨਹੀਂ ਹੈਗਾ, ਕਬੂਤਰ ਅੱਛਾ ਹੈ, ਪਰ ਚਾਚੂ ਹਰੀ ਨੇ ਮੇਰੇ ਵਾਲਦ ਸਾਹਿਬ ਦੇ ਦੋਸਤ ਵੀ ਨੇ ਬੜੇ ਅਜ਼ੀਜ਼ ਵੀ ਨੇ, ਉਹਨਾਂ ਨੇ ਕਬੂਤਰ ਬਹੁਤ ਅੱਛੇ ਸਿਲੈਕਟਡ ਕਬੂਤਰ ਨੇ। ਹਾਂਜੀ ਬਿਲਾਲ ਯਾਰ, ਤੁਹਾਡਾ ਤਲਕ ਬਹੁਤ ਪੁਰਾਣਾ ਹੈ ਨਾ, ਬਹੁਤ ਪੁਰਾਣਾ ਸ਼ਾਹਵਰਾਣਾ ਤਲਕ ਜਿਹੜਾ ਹੈ ਯਾਰ। ਹਾਂਜੀ ਲੋ ਜੀ ਵੱਡਾ ਕਬੂਤਰ ਆ ਗਿਆ। ਹਾਂਜੀ ਇਹ ਜਿਹੜੇ ਤੁਸੀਂ ਕਰ ਦਿੰਦੇ ਬਤੌਂ ਬਾਟੇ ਵਾਲੇ, ਹਾਂਜੀ ਇਹ 12 ਨੰਬਰ ਮੇਰਾ ਕਬੂਤਰ ਹੈ ਜੀ। ਜੀ ਠੀਕ ਹੋ ਗਿਆ, ਇਹਨੇ ਹੁਣ ਦੁਬਾਰਾ ਬੁੱਕ ਪਾਇਆ ਇਸ ਦਫਾ। ਅੱਛਾ ਪਹਿਲਾਂ ਨਹੀਂ ਸੀ ਪਾ ਰਿਹਾ? ਨਹੀਂ ਇਹ 2 ਸਾਲ ਤੋਂ ਨਹੀਂ ਪਾ ਰਿਹਾ ਸੀ, ਹੁਣ ਇਹਦੇ 2 ਬੱਚੇ ਕੱਢੇ ਆ। ਮਾਸ਼ਾਅੱਲਾ ਇਹ ਤਾਂ ਮੈਂ ਪਹਿਲਾਂ ਵੀ ਦੇਖਿਆ, ਦੇਖਿਆ ਤੁਸੀਂ ਕਬੂਤਰ ਪਹਿਲੇ ਵੀ ਬੜਾ ਮਤਲਬ ਮੇਰਾ ਇਹਦੇ ਪੱਠੇ ਵੀ, ਹਾਂਜੀ ਫੇਵਰਟ ਕਬੂਤਰ ਹੈ ਮੇਰਾ। ਠੀਕ ਹੋ ਗਿਆ ਜੀ। ਅੱਛਾ ਸ਼ਾਹ ਜੀ, ਇਹ ਸ਼ਾਹ ਪਰਵਾਜ਼ਾਂ ਦੇ ਨਜ਼ਦੀਕ ਕਲਰ ਸੀ ਜਾਂ ਉਹ ਵਾਲਾ ਜ਼ਿਆਦਾ ਕਲਰ ਨਜ਼ਦੀਕ ਸੀ? ਉਹ ਜਿਹੜਾ ਪਹਿਲੇ ਦੇਖਿਆ ਤੁਸੀਂ ਉਹ ਜ਼ਿਆਦਾ ਨਜ਼ਦੀਕ ਸੀ, ਇਹਨਾਂ ਦੇ ਵਿੱਚੋਂ ਇਹ ਨਿਕਲਦੇ ਸਨ ਉਦੋਂ? ਜੀ ਜੀ ਇਹਨਾਂ ਚ ਮਤਲਬ ਕ੍ਰਾਸ ਜਿਸ ਵਕਤ ਪਾਇਆ ਇਹਦੇ ਚ ਸਿਆਲ, ਇੱਕ ਸਿਆਲਕੋਟ ਬਟੇਰਾ ਕ੍ਰਾਸ ਪਿਆ ਸੀ, ਅੱਛਾ ਫਿਰ ਉਸ ਤੋਂ ਬਾਅਦ ਲਾਹੌਰ ਦੀ ਇੱਕ ਲਾਲ ਅੱਖਾਂ ਦੀ ਮਾਦੀ ਸੀ। ਅੱਛਾ ਇਹਦਾ ਵੀ ਦਿਖਾਟ ਨਾ ਠਹਿਰਨ ਦੀ ਵਜ੍ਹਾ ਦੋਸਤੋ, ਜਿਹੜਾ ਪਰਾਂ ਦਾ ਮੈਂ ਅੱਗੇ ਜ਼ਿਕਰ ਕਰਕੇ ਹਟਿਆ ਉਸੇ ਤਰ੍ਹਾਂ ਹੀ, ਯਾਨੀ ਕਿ ਜਿਹੜੇ ਜੇ ਤਾਂ ਲਾਕ ਤੁਹਾਡੇ ਬਹੁਤ ਅੱਛੇ ਨੇ, ਇਹ ਵਾਲਾ ਜਿਹੜਾ ਸਿਲਸਿਲਾ ਜਿਹੜਾ ਨਾ, ਜੇ ਤੁਹਾਡੇ ਲਾਕ ਬਹੁਤ ਅੱਛੇ ਨੇ ਤੁਹਾਡੇ ਬਰਡ ਪ੍ਰਵਾਦ ਵੀ ਜ਼ਿਆਦਾ ਦੇਣਗੇ ਤੇ ਬੈਠਣ ਦੀ ਗਰੰਟੀ ਵੀ ਜ਼ਿਆਦਾ ਹੋਏਗੀ, ਠੀਕ ਹੈ ਨਾ ਸ਼ਾਹ ਜੀ? ਇਸ ਤਰ੍ਹਾਂ ਵੀ ਰਿਕਾਰਡ ਹੈ ਬੱਚਿਆਂ ਦਾ। ਸਹੀ ਹੈ। ਅੱਛਾ ਸ਼ਾਹ ਜੀ, ਇਹ ਜਿਹੜਾ ਜਾਮਨੀ ਗਾਟਾ ਜਿਹੜਾ ਆਇਆ ਜਦੋਂ, ਇਹ ਜਾਮਨੀ ਰੰਗ ਕਿਹੜੇ ਨਾਲ ਜਿਹੜਾ ਇਹ ਜ਼ਿਆਦਾ ਬਟੇਰਾਂ ਦੀ ਵਜ੍ਹਾ ਤੋਂ ਤੁਹਾਨੂੰ ਮਹਿਸੂਸ ਹੋਇਆ? ਇਹ ਜਿਸ ਵਕਤ ਕਬੂਤਰ ਫੈਸਲਾਬਾਦੀਆਂ ਚ ਨਹੀਂ ਇਹ ਰੰਗ ਹੈਗਾ, ਨਹੀਂ ਸੀ ਹੈਗਾ, ਬਿਲਕੁਲ ਤੁਹਾਨੂੰ ਵੀ ਪਤਾ ਹੀ ਹੈ, ਬਿਲਕੁਲ ਜਿੱਦਾਂ ਫਿਰੋਜ਼ਪੁਰੀਆਂ ਚ ਰੰਗ ਹੁੰਦਾ ਹੈ, ਫਿਰੋਜ਼ਪੁਰੀਆਂ ਚ ਰੰਗ ਹੁੰਦਾ, ਹਾਂਜੀ ਹਾਂਜੀ ਹਾਂਜੀ, ਤੇ ਇਸ ਤਰ੍ਹਾਂ ਹੀ ਹੈ ਮਤਲਬ ਬਟੇਰਾ ਕ੍ਰਾਸ ਔਰ ਫਿਰ ਨਾਲ ਇੱਕ ਜੌਂਸਰੀ ਮਾਦੀ ਸੀ ਲਾਲ, ਕਬੂਤਰ ਫੜ ਲੈਂਦੇ ਆ ਮੈਂ ਤੂੰ ਦਿਖਾ, ਆਪਣਾ ਕਲਰ ਦੇ ਤਾ। ਲਓ ਜੀ ਦੋਸਤਾਂ ਦਾ ਇਹ ਗਿਲਾ ਰਹਿੰਦਾ ਹੈ ਕਿ ਹਾਂ ਸ਼ਾਇਦ ਦਿਖਾਓ ਸੀ ਕਿ ਯਾਰਾ ਥੋੜਾ ਰੁਕ ਕੇ ਦਿਖਾਇਆ ਕਰੋ ਤਾਂ ਕਿ ਨਾ ਕੁਝ ਸਮਝ ਆਵੇ, ਬਾਰ ਬਾਰ ਗਲਤ ਰਿਪੀਟ ਤੇ ਅਸੀਂ ਉਹੀ ਕਰਨੀ ਹੁੰਦੀ ਹੈ, ਲੇਕਿਨ ਕੋਈ ਨਾ ਕੋਈ ਉਹਦੇ ਚ ਨਵੀਂ ਚੀਜ਼। ਅੱਛਾ ਸ਼ਾਹ ਜੀ, ਇਹ ਚ ਰੰਗਾਂ ਦੇ ਵਿੱਚ ਸੁਰਖੀ ਵੀ ਕਿਤੇ ਪਰਦੇ ਵਿੱਚ ਆਉਂਦੀ ਹੈ, ਥਰੂ ਆਊਟ ਆ ਰਹੀ ਹੈ, ਥਰੂ ਆਊਟ ਹੀ ਆ ਰਹੀ ਹੈ, ਜਿਹੜੇ ਜੌਂਸੇ ਦੇ ਫੈਸਲਾਬਾਦੀ ਕਬੂਤਰ ਸੀ ਪੁਰਾਣੇ ਉਹਨਾਂ ਦੇ ਵੀ ਆਉਂਦੀ ਸੀ, ਸਹੀ ਜਿਹੜੇ ਕਲਸਰੇ ਕਬੂਤਰ ਸੀ ਉਹਨਾਂ ਦੇ ਵੀ ਆਉਂਦੇ ਸੀ। ਬਗਲ ਦੇਖੋ ਮਾਸ਼ਾਅੱਲਾ ਕਿੰਨੇ ਪਿਆਰੇ ਨੇ, ਵੱਡੀਆਂ ਬਗਲਾਂ ਵਾਲੇ ਕਬੂਤਰ ਨੇ, ਵੱਡੀ ਬਗਲਾਂ ਵਾਲੇ ਕਬੂਤਰ ਨੇ ਜੀ। ਸ਼ਾਹ ਪਰਵਾਜ਼ ਬੜੇ ਲੰਬੇ ਪਰਵਾਜ਼ਾਂ ਵਾਲੇ ਕਬੂਤਰ ਨੇ ਜੀ, ਔਰ ਹਮੇਸ਼ਾ ਇਹਨਾਂ ਨੇ, ਇਹਨਾਂ ਦੀ ਕਾਰਗਰਦਗੀ ਹਮੇਸ਼ਾ ਆਲਾ ਰਹੀ ਹੈ, ਆਲਾ ਰਹੀ ਹੈ, ਮੇਨਟੇਨ ਕਰਕੇ ਰੱਖਿਆ ਹੈ, ਬਿਲਕੁਲ ਜੀ ਇਸ ਤਰ੍ਹਾਂ। ਮਾਸ਼ਾਅੱਲਾ ਅੱਲਾ ਇਹਨਾਂ ਨੂੰ ਸਿਹਤ ਦੇ, ਇਸ ਉਮਰ ਚ ਵੀ ਆ ਕੇ ਇਹਨਾਂ ਤੇ ਇਹ ਸਟਰਗਲ ਕਰ ਰਹੇ ਨੇ, ਕੋਈ ਟੈਡੀਆਂ ਗੋਲਡਨਾਂ ਤੇ ਨਹੀਂ ਕਰ ਰਹੇ, ਹਾਂਜੀ ਇਹ ਆਪਣੀ ਨਾਂ ਦੇ ਨਾਲ ਆਪਣੇ ਬਲੱਡ ਨੂੰ ਚਲਾ ਰਹੇ ਨੇ ਸ਼ਾਹ ਪਰਵਾਜ਼, ਹਾਂਜੀ ਕਿਆ ਬਾਤ, ਮਜ਼ਾ ਆ ਗਿਆ ਮਾਸ਼ਾਅੱਲਾ। ਅੱਛਾ ਵੀਰ ਜੀ, ਇੱਕ ਚੀਜ਼ ਦੇ ਵਿੱਚ ਮੈਂ ਹੋਰ ਜਿਹੜੀ ਚੀਜ਼ ਦੇਖੀ ਹੈ, ਇਹ ਫੈਸਲਾਬਾਦ ਦੇ ਹਵਾਲੇ ਨਾਲ ਜੇ ਅਸੀਂ ਜੋ ਜ਼ਿਕਰ ਕਰਦੇ ਹਾਂ ਨਾ, ਸਾਡੇ ਕਬੂਤਰਾਂ ਜਿਹੜੇ ਨਾ ਫੈਸਲਾਬਾਦ ਵਾਲੇ ਜਿਹੜੇ, ਉਹ ਰਿੰਗਾਂ ਨੂੰ ਬੜੀ ਤਰਜੀਹ ਦਿੰਦੇ ਸੀ ਕਿ ਰਿੰਗ ਇਹਨਾਂ ਦੀ ਜਲਦਾ ਰੱਖਾਂ ਹੋਣੀ ਚਾਹੀਦੀਆਂ ਨੇ। ਮੈਂ ਹਸਨ ਸਾਹਿਬ ਕੋ, ਤੁਹਾਡੇ ਯਾਰ ਕੋ, ਆਪਣੇ ਸਾਥ ਕੋ, ਜਦੋਂ ਮੈਂ ਬੈਠ ਕੇ ਦੇਖਣਾ ਕਹਿੰਦਾ, ਉਹਨਾਂ ਦੇ ਜਿੰਨੇ ਵੀ ਕਬੂਤਰ ਦੇਖੀਦੇ ਸੀ ਅਸੀਂ, ਉਹ ਜਲਦਾਰ ਰਿੰਗੀ ਨੇ ਖਾ ਲਏ ਹੁੰਦੇ ਸੀ, ਲੇਕਿਨ ਜਿਹੜੇ ਅਸੀਂ ਅਸਲੇ ਹਾਰ ਵਿੱਚ ਕਬੂਤਰ ਦੇਖਦੇ ਹਾਂ ਅਸੀਂ ਹੁਣ ਜੀ। ਸਾਹਿਬ ਜੀ, ਵੀਰ ਜੀ ਮਾਸ਼ਾਅੱਲਾ ਜੀ, ਕਬੂਤਰਾਂ ਦੀ
नसल च कबूतरां दे कद काट च कबूतरां दे ब्लड लाइन च कबूतरां दी बेहतरीन बॉडी स्ट्रक्चर च कोई शक नहीं माशाल्लाह मुर्शिदा दे कबूतर है देखो जी शाह प्रवास कबूतर और मेरी छाते मैं अपनी गल करांगा ना हमेशा नाम बनाया हमेशा दस बच्चे भी गए ने ते बाजी च विचों आए ने और आखरी आखरी बैठे क्या बात है मैं ते कदरदान है ना कबूतरां दा माशाल्लाह जी देखो है मेरी पसंद दा कुंदा है माशाल्लाह सही क्या बात अच्छा शाह जी ओ गल कि ए फिर जेड़े साडे जेड़े सुआसी फैसलाबाद दे खास तौर ते ओ रिंग रिंगा आलियां नू जलदा रखण नू बड़ा पसंद करदे रंगीन अखां नू ठीक है ना जी इन्हां विच ताडे थ्रू आउट सारा चले आ रहा सिर्फ थोड़ा पिंक जिहा रंग चेंज कीता रंग थोड़ा जिहा चेंज कीता रंग थोड़ा जिहा चेंज होया हां जी हां जी ओ ते क्योंकि इहदे च ना है जालीदार हां जी मैं ओही कह रहा साडा ए हर कबूतर जाली होए हर चीज अकल माशाल्लाह हां जी बेपना अकलमंद कबूतर बेपना मायूस नहीं करते हमेशा जेड़ा ना वो अपना घर दा खड़ा करते जी घर च रहंदे हां जी हां जी वीर जी आ केड़ा है जी हुन जी नवी नवी चीज है जेड़ी तुसी कह दी नवी कोई दिखाओ हां वेरी गुड वो भी नवा पट्टा दूसरा अच्छा ये नवा तैयार हो रहा है जेड़ा जी नवी ब्रीडर ने सारे अच्छा है ब्रीडर ने सारे हां जी यदि मतलब अच्छा शाह जी देखो ना ताडा डिवाइड हिस्सा जेड़ा जिदा जिथो बगल कट दी एक दूजे और किन्ना ए वड्डा जे करो हा उपर लिया मैं देखा ना हां जी कैसा कलर लगता जी माशाल्लाह क्या बात है अच्छा गहरा होएगा शाह जी शायद है ना शायद हो जाए लेकिन दो डेढ़ साल का है लो हाँ जी लिया हाँ जी करो हाँ जी तुम हाँ जी अभी अगे करो थोड़ा शाह जी नाल करो मुंह दूसरे कर लो मुंह ऐसा करो लो जी सर तिने पीर दे तिने वखरे वखरे कबूतर जी शाह वाली कह रहे ने कि मेनू ऐ पसंद है जी छोटा सब तो छोटा पीर कह रहा कि मेनू ऐ अच्छा लगता है ब्लड लाइन सेम है हां जी हां जी कलर तिन अलग है जी ए मोतियां वाला कहलाएगा लेकिन है शाह परवाज जी हां जी अज एडवोकेट जनरल साहब साडे कह रहे ने भरा साहब के जनाब मेनू ऐ अच्छा ज्यादा लगता है लेकिन पर सारे दा माशाल्लाह मजबूत है सारे बराबर दे ने हां जी जिवें नौवीं वड्डी ते दसवीं अठवीं बराबर हां जी और कश्ती अंदर नु गोल है बाहर वाले दी ते अंदर वाले दी बाहर नु अपनी जगह है लेकिन इन्हें च अकल ते परवास ते पर इको जैसे माशाल्लाह बहुत अच्छा कबूतर बहुत अच्छा कबूतर है एक सैयद मुस्तफा शाह साहब दे हाथ च कबूतर है दोवां दा पर इक मेंटेन क्या बात देखो माशाल्लाह क्या बात है
ਬਹੁਤ ਮਜ਼ਾ ਆਇਆ ਜੀ, ਮਜ਼ਾ ਆਇਆ ਮਾਸ਼ਾਅੱਲਾ। ਲਓ ਜੀ ਦੋਸਤ ਸਾਡੇ ਕੁਝ ਨਾਲ ਆਏ ਨੇ ਜੀ, ਅਸੀਂ ਜ਼ਿਕਰ ਨਾ ਕਰੀਏ ਤੇ ਫਿਰ ਸਰਦਾਰ ਅਲੀ ਆਦਲ ਅਸਗਰ ਸਾਹਿਬ ਵੈਲਕਮ ਹੋਗਾ ਜੀ। ਸਰਦਾਰ ਸਾਹਿਬ ਕੀ ਹਾਲ ਚਾਲ ਹੈ? ਠੀਕ ਠਾਕ ਜੀ, ਰਾਜੀ ਹੈ ਜੀ। ਸ਼ੌਨੀ ਗਾਰਮੈਂਟਸ ਵੈਲਕਮ ਹੋ ਗਿਆ ਜੀ। ਉਸਤਾਦ ਅਨਵਰ ਮੁੱਖਾ ਸਾਹਿਬ ਜੀ ਵੈਲਕਮ ਹੋ ਗਿਆ ਜੀ। ਮੀਆਂ ਤਾਰ ਸਾਹਿਬ ਵੈਲਕਮ ਹੋ ਗਿਆ ਜੀ, ਕੀ ਹਾਲ ਚਾਲ ਹੈ? ਇਮਰਾਨ ਅਲੀ ਚਾਂਡੀਆ ਜੀ ਵੈਲਕਮ ਜੀ, ਵੈਲਕਮ ਜੀ। ਖੈਰਪੁਰ ਵਾਲਿਆਂ ਨੂੰ ਵੈਲਕਮ ਕਹਿੰਦੇ ਹਾਂ ਜੀ। ਸੈਯਦ ਅਸਰ ਅਬਾਸ ਨਕਵੀ, ਅਸ਼ਰ ਆਇਆ ਜੀ ਫੈਸਲਾਬਾਦ ਤੋਂ ਜੀ, ਅਸ਼ਰ ਆਇਆ ਜੀ, ਅਸ਼ਰ ਛੋਟਾ ਜਿਹਾ ਸ਼ੌਕ ਤੁਹਾਨੂੰ ਕੈਸਾ ਲੱਗਾ? ਅੱਛਾ ਜੀ, ਹੈਗਾ ਹੋਰ ਬੜ ਕੇ? ਬਸ ਠੀਕ ਹੋ ਗਿਆ ਜੀ। ਇਹ ਸ਼ੌਕ ਕੈਸਾ ਲੱਗਾ ਤੇ ਸਾਡੀ ਜਿਹੜੀ ਹੈ ਨਾਈਸ ਮੀਟਿੰਗ ਕੈਸੀ ਰਹੀ? ਤੁਹਾਡੀ ਲਾਈਕ ਕਮੈਂਟ ਸ਼ੇਅਰਿੰਗ ਤੋਂ ਬਾਅਦ ਸਾਨੂੰ ਪਤਾ ਚੱਲੇਗਾ ਜੀ। ਤੁਹਾਨੂੰ ਸਲਾਮ ਹੈ ਸ਼ਾਹ ਜੀ, ਆਪਣਾ ਫੈਸਲਾਬਾਦ ਤੋਂ ਉਸਤਾਦ ਮੁੱਖੇ ਦਾ ਜੀ। ਸਾਨੂੰ ਵਾਚ ਕਰਦੇ ਪਏ ਨੇ ਉਸਤਾਦ ਮੁੱਖਾ ਸਾਹਿਬ ਜੀ। ਹਾਂਜੀ, ਤੇ ਮੇਰੇ ਪੀਰ ਭਾਈ ਵੀ ਨੇ ਜੀ। ਉਮਰ ਫਰੂਕ ਸਾਹਿਬ ਜੀ ਵੈਲਕਮ ਹੋਗਾ ਜੀ। ਸਰਦਾਰ ਅਲੀ ਫਜ਼ਾਨ ਡੋਗਰ ਜੀ ਸ਼ੇਖਪੁਰ ਵਾਲੀ ਸਾਈਡ ਤੋਂ, ਬਹੁਤ ਅੱਛਾ ਸ਼ੌਕੀਨ ਆ ਜੀ, ਬਹੁਤ ਲਾਜੋ। ਲਓ ਜੀ ਫਿਰ ਦਵਾਵਾਂ ਚ ਯਾਦ ਰੱਖਿਓ ਜੀ, ਅਸੀਂ ਗੱਪ ਸ਼ੱਪ 10 ਮਿੰਟ ਕਰਨੇ ਸੀ, ਚਿਹਰੇ ਮੁਬਾਰਕ ਦੇਖਣੇ ਸੀ, ਅੱਜ ਉਹ ਹੋ ਗਿਆ ਜੀ ਸਾਰਾ ਜੀ। ਲਓ ਜੀ ਅੱਲਾ ਹਾਫਿਜ਼ ਜੀ, ਫਿਰ ਠੀਕ ਹੋ ਗਿਆ ਜੀ।